ਨੰਬਰਦਾਰ ਸਾਹਿਬ ਵੇਖਿਆ ਜਿਹੜੀਆਂ ਖਬਰਾਂ ਚ ਅੱਜ ਵੇਖਿਆ ਮਤਲਬ ਕਿ ਧਰਨਾ ਬੜਾ ਬੱਲੇ ਬੜਾ ਧਰਨਾ ਸੀ ਇਹ 2020 ਵਾਲੀ ਯਾਦ ਜਿਹੜੀ ਆ ਨਾ ਕਰਾਤੀ ਜਗ੍ਹਾ ਜਗ੍ਹਾ ਹੀ ਥਾ ਜਗ੍ਹਾ ਸੀ ਜਗ੍ਹਾ ਸੀ ਜਗ੍ਹਾ ਸੀ ਕਿਹਾਂਗੇ ਮਾਵਾ ਤੋਂ ਘੱਟ ਘਾਟੀ ਜਾਂਦੇ ਨਾ ਨਹੀਂ ਗੱਲ ਬਾਕੀ ਹੈ ਜਗ੍ਹਾ ਦੇ ਘਾਟੀ ਜਮੰਦੀ ਜਗ੍ਹਾ ਨੇ ਆ 10 ਬਹੁਤ ਰੇਰ ਸੀ ਹੋਰ ਗੱਦ ਰੇਰ ਬੜਾ ਜਗ੍ਹਾ ਵਾਲੀ ਯਾਦ ਆਉਂਦੀ ਹੁਣ ਉਹ ਕਿੱਥੋਂ ਯਾਦਾਂ ਲੱਭਣ ਗਏ ਦੌਰ ਹਾਂ ਦਾਦਾ ਜੀ ਇਹ ਕਿਹਦੀਆਂ ਗੱਲਾਂ ਕਰਨ ਦੇ ਹੋ ਜੱਗਾ ਕੌਣ ਸੀ ਲੈ ਪੁੱਤਰਾ ਮੁੰਡਾ ਦਾ ਜਿਹੜਾ ਜੱਗਾ ਇਹ ਸਿਰ ਕੱਢਵਾ ਮੁੰਡਾ ਥਾ ਆਪਣੇ ਪਿੰਡ ਚੋਂ ਇਹ ਗੱਲ 2020 ਦੀ ਹੈ ਅਹਿਮ ਜਾਣਕਾਰੀ ਕਿਸਾਨੀ ਸੰਘਰਸ਼ ਨੂੰ ਲੈ ਕੇ ਇੱਕ ਅਹਿਮ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕੱਲ੍ਹ ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਹੋਇਆ ਤੁਸੀਂ ਲਗਾਤਾਰ ਦੇਖ ਰਹੇ ਹੋ ਜਿੰਨੇ ਵੀ ਰੋਸ ਪ੍ਰਦਰਸ਼ਨ ਦੇ ਵਿੱਚ ਕਿਸਾਨ ਸ਼ਾਮਿਲ ਸੀਗੇ ਉਹ ਲਗਭਗ ਸਾਰੇ ਹੀ ਕਿਸਾਨ ਜਿਹੜੇ ਨੇ ਉਹ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਚੁੱਕੇ ਨੇ ਦਿੱਲੀ ਬਾਰਡਰ ਤੇ ਪਹੁੰਚ ਚੁੱਕੇ ਨੇ ਜਿੰਨੇ ਵੀ ਹਰਿਆਣਾ ਸਰਕਾਰ ਨੇ ਯਤਨ ਕਰਨੇ ਸੀ ਪੁਲਿਸ ਨੇ ਯਤਨ ਕਰਨੇ ਸੀ ਉਹ ਸਾਰੇ ਕਰਕੇ ਦੇਖ ਲਏ ਸਾਰੀਆਂ ਰੋਕਾਂ ਦੀ ਪਈ ਆ ਆਖਿਰਕਾਰ ਜਗਿਆ ਤੂੰ ਵੀ ਆ ਕੇ ਵੇਖ ਲਾ ਠੀਕ ਠਾਕ ਜਗਿਆ ਤੂੰ ਸੁਣਾ ਠੀਕ ਆ ਲਾ ਸ਼ੁਕਰ ਹੈ 2 ਕਿਲੋ ਚੌਲ ਅੱਛਾ ਤੇ 2 ਕਿਲੋ ਚੀਨੀ ਅੱਛਾ 2 ਕਿਲੋ ਘਿਓ ਦੇ ਠੀਕ ਆ ਹੋਰ ਸੁਣਾ ਸ਼ੁਕਰ ਅੱਲਾ ਦਾ ਜਗਿਆ ਹੋਰ ਸੁਣਾ ਜਗਿਆ ਲਾ ਸ਼ੁਕਰ ਵੀ ਕਿੰਨੇ ਪੈਸੇ ਹੋ ਗਏ ਨੀ 450 ਬਣਿਆ 450 ਹਾਂ 450 ਚਾਵਲ 75 ਰੁਪਏ ਕਿਲੋ ਆ 2 ਕਿਲੋ ਬਣੇ 150 ਦੇ ਅੱਛਾ ਖੰਡ 100 ਰੁਪਏ ਕਿਲੋ ਅੱਛਾ 2 ਕਿਲੋ ਬਣੀ 200 ਦੀ ਬੜਾ ਰੇਟ ਲਾਤਾ ਜੀ ਉਂਜ ਬਸ ਮਹਿੰਗਾਈ ਹੋਈ ਪਈ ਹੈ ਤੈਨੂੰ ਪਤਾ ਹੀ ਆ ਮਹਿੰਗਾਈ ਕਰੀ ਯਾਰ ਅੱਲਾ ਫੜ ਯਾਰ ਆਪਣੇ ਪੈਸੇ ਹੋਰ ਸ਼ੁਕਰ ਅੱਲਾ ਦਾ ਤੂੰ ਸੁਣਾ ਠੀਕ ਆ ਬਸ ਠੀਕ ਨਹੀਂ ਨਜ਼ਰ ਹੀ ਨਹੀਂ ਆਉਂਦਾ ਅੱਜ ਕੱਲ੍ਹ ਤੂੰ ਬਸ ਕੀ ਨਜ਼ਰ ਆਉਣਾ ਕੰਮ ਕਾਰ ਨੇ ਅੱਛਾ ਅੱਛਾ ਹਾਂ ਮਿੱਠਾ ਵੀਰ ਹੁਣ ਦੱਸ ਕੀ ਰੌਲਾ ਪਾਇਆ ਇਹ ਬਹਿ ਯਾਰ ਬਹਿ ਕੇ ਗੱਲ ਸੁਣ ਖਬਰਾਂ ਸੁਣੀਆਂ ਜੀ ਆਹ ਸੁਣੀਆਂ ਨੇ ਯਾਰ ਜਿਹੜੇ ਕਿਸਾਨਾਂ ਦੇ ਖਿਲਾਫ ਇਹਨਾਂ ਨੇ ਬਿੱਲ ਪਾਸ ਕੀਤੇ ਨੇ ਅੱਛਾ ਉਹ ਦੇਖੇ ਆ ਬਸ ਦੇਖੇ ਨੇ ਯਾਰ ਤੇ ਚੱਲ ਫਿਰ ਤਿਆਰੀ ਪੜ ਚੱਲੀ ਕਿਸਾਨ ਮੋਰਚੇ 'ਚ ਨਹੀਂ ਤਾਂ ਜੀ ਪਾਣੀ ਦੀ ਵਾਰੀ ਹੈ ਮੈਂ ਤਾਂ ਉਹ ਲਾਉਣ ਜਾਣਾ ਇਹ ਬਿੱਲ ਖਾਰੇ ਨਾ ਹੋਏ ਅਤੇ ਨਾ ਇਹ ਪਾਣੀ ਰਹਿਣਾ ਅਤੇ ਨਾ ਇਹ ਫਸਲਾਂ ਰਹਿਣੀਆਂ ਚਲੋ ਕੋਈ ਨਹੀਂ ਵੇਖਦੇ ਹਾਂ ਕਰਦੇ ਹਾਂ ਕੁਛ ਆਪਣੇ ਕੰਮ ਮੁੱਕਦੇ ਨੇ ਹੈਗੇ ਹਾਂ ਧਰਨਿਆਂ ਦੀ ਪਈ ਹੈ ਕੌਣ ਮਰੇ ਉੱਥੇ ਪਾਲਿਆਂ ਨੂੰ ਜਾਵੇ ਇਹ ਤਾਂ ਵਿਹਲੇ ਲੋਕਾਂ ਦਾ ਕੰਮ ਹੈ ਹਾਂ ਜਗ੍ਹਾ ਕੀ ਹਾਲ ਆ ਹਾਂ ਕੁੱਗੇ ਆ ਗਏ ਆਹੋ ਯਾਰ ਘਰ ਬੰਦ ਕਰਾਂ ਉਹ ਛੋਟੇ ਭਰਾ ਨੂੰ ਬਿਠਾਇਆ ਹੈ ਅੱਛਾ ਰੋਣੀ ਬਾਰੀ ਆਓ ਮੇਰੇ ਤਾਂ ਲਾਓ ਚਲੋ ਦੁਬਾਰਾ ਸ਼ੁਰੂ ਕਰੀ ਚਲੋ ਯਾਰ ਸ਼ੁਰੂ ਕਰ ਦੋ ਨਹੀਂ ਦੁਬਾਰਾ ਕਰ ਲਓ ਕੋਈ ਨਹੀਂ ਕਰ ਲਓ ਹੋਰ ਤਰਾ ਵਾਲਾ ਸ਼ੁਕਰ ਠੀਕ ਠਾਕ ਦੁਕਾਨ ਤੇ ਕਿਨੂੰ ਪਾਇਆ ਛੋਟੇ ਭਰਾ ਨੂੰ ਬਿਠਾ ਕੇ ਆਇਆ ਗੱਲ ਵਾਵਾ ਚੱਲਦੀ ਹੈ ਕਿ ਮਹਿੰਗਾਈ ਨੂੰ ਕੋਈ ਮਹਿੰਗਾਈ ਨੂੰ ਕੋਈ ਹਿਸਾਬ ਨਾ ਬਸ ਠੀਕ ਚੱਲਦੀ ਪਈ ਹੈ ਬਜ਼ਾਰਾਂ ਫੇਰਾ ਹੋ ਰਿਹਾ ਉਹ ਪਿੰਡਾਂ ਥਾਵਾਂ ਤੈਨੂੰ ਪਤਾ ਹੀ ਆ ਲੋਕ ਸ਼ਹਿਰਾਂ ਸ਼ਹਿਰ ਥੋੜ੍ਹੀ ਮਹਿੰਗੀ ਹੁੰਦੀ ਹੈ ਪਿੰਡਾਂ ਜਾਵਾਂ ਤਾਂ ਛੇਤੀ ਵਧਾ ਛੱਡਦੇ ਆ ਕਿਸੇ ਨੇ ਕਰਨਾ ਪਿਆ ਉਹ ਪਿੰਡ 'ਚ ਬੜੇ ਰਾਣ ਸ਼ਾਨ ਹੋ ਰਹੇ ਨੇ ਸੁਣਿਆ ਕਿਸਾਨ ਮੋਰਚੇ ਕੋਈ ਗਿਆ ਕਿ ਨਹੀਂ ਗਿਆ
रोटी लंगर पढ़न गए आ जाएंगे काम कार कोई नहीं सानू होर काम बड़े ने जवाना यके आलिया महंगाई बड़ी घर का गुजारा भी करना दुकान चलाना ताज खेडन आ गया दुकान बंद करके तू किसान मोर्चे तो गया नहीं है अपने पिंड चोरी हो गई सारा कुछ हो ठोको देता ही चकलो जनाब इधर लो जी दो सिर आटा अच्छा। दो सिर चौल दो सिर चीनी दे किसान मोर्चा आ रहे थे सुते भी घर हूं तू जगिया की गल करते हो चलो कोई नहीं निबड़ा बाद मोदी सरकार ने बेड़ा गर्क कर दिता ਕੀ ਗੱਲ ਪਰਸੀਨਾ ਬੜਾ ਆਇਆ ਸੁਪਨਾ ਬੜਾ ਭੈੜਾ ਵੇਖ ਲਿਆ ਸਾਲ ਕਿਹੜਾ ਸੁਪਨਾ ਵੇਖ ਲਿਆ ਮੈਂ ਆਪਣੇ ਕਿਸਾਨਾਂ ਭਰਾਵਾਂ ਦੇ ਬਾਰੇ ਹੀ ਵੇਖ ਲਿਆ ਸਾਨੂੰ ਉਹਨਾਂ ਨਾਲ ਜਾਣਾ ਚਾਹੀਦਾ ਚੱਲ ਗਏ ਫਿਰ ਚਲੀਏ ਮੈਂ ਤਾਂ ਕਹਿੰਦਾ ਚੰਗੇ ਰਵਾਂਗੇ ਜਿਹੜਾ ਖਾਬ ਵੇਖ ਲਿਆ ਤਾਂ ਬਹੁਤ ਜੇ ਕੰਮ ਹੋ ਗਿਆ ਤੇ ਬੜਾ ਭੈੜਾ ਕੰਮ ਹੋ ਜਾਣਾ ਜੀ ਚੱਲ ਮਿੱਤਰਾਂ ਨਾਲ ਰਲ ਮਿਲ ਕੇ ਚੱਲੀਏ ਫਿਰ ਜਾਣਾ ਚਾਹੀਦਾ ਸਾਨੂੰ ਬਾਕੀ ਤਾਂ ਚੱਲੀਏ ਧਰਨੇ ਦੇ ਅਸੀਂ ਚੱਲੀਏ ਉਹਨਾਂ ਦੇ ਨਾਲ ਜੱਗਿਆ ਪਹਿਲਾਂ ਤੂੰ ਕਹਿੰਦਾ ਸੀ ਜਾਣਾ ਨਹੀਂ ਹੁਣ ਕੀ ਹੋਇਆ ਮੈਂ ਜਿਹੜਾ ਸੁਪਨਾ ਵੇਖ ਲਿਆ ਨਾ ਤੇ ਪਛਤਾ ਹੋ ਗਿਆ ਬਾਅਦ ਜੇ ਉਹਨਾਂ ਗਏ ਤੇ मुस्तकबल खराब हो जाना ਤੋਂ ਨਹੀਂ ਡਰਨਾ ਮਾਰਿਆ ਏ ਤਰਨਾ ਹੁਣ ਕਿਸੇ ਤੋਂ
बन खड़ना मारे आए तरना के बीज मिट्टिया धुप्पा विच पानी लावे भूमी जे कमा के खावे इंज रोला ना पावे लाके बीज मिट्टिया धुप्पा विच पानी लावे तेनू आ जाए सवाद जदो पौधे महीने विच पवे तेनू ठरना मारे आए तरना तो नहीं डरना मारे आए तरना हूं किसे तो नहीं डरना अक अपने लई असा शेर बन खड़ना मारे आए तरना जो हमारे को जो मर्जी मार दे हम आपके हक्का के लिए जरूर लड़ेंगे से हम बार नहीं करेंगे हम मरने वाली कौम नहीं ऐसी पुत्रा जग्गे की कहानी जिन्हें भी पुत्रा ये धरने हुए ना ते ए तेरे पर नौजवाना मुंडा ने फिर हुण ये धरने सामने ना बाकी जेडे जिमीदार ना बुरी बहुत सलूक बुरा कर रहे ने है जी ते हुण नौजवान जेडे उठते ना ये संभालते हैं इस काम मोर्चा के बिच जाते पुत्रा जे हम ना उठे तो टिंड फौड़ी नहीं लेनी है किसी की है जी बंदा हारी होना जिन्हें मुंडे ने जवान है इन्हों का हक है मोर्चा जाना तो पूरा मुकाबला करना है जी जिमीदार का हल होना नहीं तो जिमीदार बात है छड़ना कुछ नहीं लाने मैं जा सकते हो कल मैं अपने वर्गे सारे मुंडिया नूं लै के ना जग्गे दे नक्शे कदम ते चलना शाबाश बिलकुल ठीक है दादा ते हुण थोड़ा ही काम भी उठना कहते तुसी क्यों बोलो साढ़े वटकिया का है देश सानू भी है प्यारा दिलिये असी तां कहते सुखी सांझी वसो दस सानू कादा साड़ा पर जे आई गल देन कुर्बानी दी बेटी आर कोहली समेत लेंदा सारा पंजाब त्यारा लेंदा सारा पंजाब त्यारा।